ਇਹਦੀਆਂ ਬਹੁਤ ਸਾਰੀਆਂ ਦਵਾਈਆਂ ਨੇ। ਇਹ ਡਿਪੈਂਡ ਕਰਦਾ ਤੁਹਾਨੂੰ ਕਿਹੜੇ ਟਾਈਪ ਤੇ ਕਿਹੜੀ ਛਿੱਕਾਂ ਆ ਰਹੀਆਂ। ਜੀ ਅਗਰ ਤੁਹਾਨੂੰ ਜਸਟ ਨਾਰਮਲ ਛਿੱਕਾਂ ਜੀ ਐਵੇਂ ਆਮ ਜਿਹੀਆਂ ਛਿੱਕਾਂ ਤੇ ਇੱਕ ਆਰਸੈਨਿਕਮ ਐਲਬਮ ਜਿਹੜੀ ਆਪਾਂ ਅੱਗੇ ਜ਼ਿਕਰ ਕੀਤਾ 200 ਜੀ ਉਹ ਦਵਾਈ ਛਿੱਕਾਂ ਦੀ ਵੀ ਦਵਾਈ ਆ ਤੇ ਡ੍ਰੌਪ ਉਹਦੇ ਲੈ ਲਓ, ਉਹ ਛਿੱਕਾਂ ਹਟ ਜਾਣਗੀਆਂ। ਜੀ ਜੇ ਤੁਹਾਨੂੰ ਅਗਲੀ ਸਟੇਜ ਦੀਆਂ ਛਿੱਕਾਂ ਆ ਰਹੀਆਂ ਨੇ ਫਿਰ ਪੌਥੋਜ਼ੋ ਦੀ ਦਵਾਈ ਆ POTHOS 30 ਉਹਦੇ 10 ਡ੍ਰੌਪ 3 ਵਾਰੀ ਦਿਨ ਚ ਲੈਣੇ ਸ਼ੁਰੂ ਕਰ ਦਿਓ, ਥੋੜੇ ਦਿਨ ਲੱਗਣਗੇ, ਛਿੱਕਾਂ ਹਟ ਜਾਣਗੀਆਂ। ਜੇ ਤੁਹਾਨੂੰ ਉਸ ਤੋਂ ਵੀ ਅਗਲੀ ਸਟੇਜ ਦੀ ਬਿਮਾਰੀ ਹੈ ਨਾਲ ਐਲਰਜੀਜ਼ ਵੀ ਆ ਤੇ ਫਿਰ ਇਹਦੇ ਵਿੱਚ ਕਾਲੀ ਮਿਊਰੈਟਿਕਮ 30 ਜੀ ਇਹਦਾ ਨਾਮ ਹੈ ਕੈਲੀਅਮ ਮਿਊਰੈਟਿਕਮ, ਜੀ ਕਾਲੀ ਮਿਊਰ ਵੀ ਕਹਿੰਦੇ ਨੇ 30 ਉਹਨੂੰ ਵੀ ਵਿੱਚ ਹੀ ਇਸੇ ਬੋਤਲ ਚ ਪਾ ਕੇ ਤੇ ਫਿਰ ਵੀ 10 ਤੋਂ 15 ਕਤਰੇ ਦਿਨ ਚ 3 ਵਾਰੀ ਲੈਣੇ ਸ਼ੁਰੂ ਕਰ ਦਿਓ।